स्वागत है दोस्तों तुहाडा सब दा अपने चैनल जी एस अपडेट्स ते एक होर नवी वीडियो दे विच। सो लैके आ चुके हैं तुहाडे सब दे लई जमात दसवीं विशा पंजाबी ए सितंबर 2023 प्रीख्या दे लई फुली सॉल्ड पेपर। सो पूरी जानकारी विद सल्यूशन तुहानू अज दी इस वीडियो दे विच दित्ती जाएगी। सो वीडियो नू अंत तक जरूर देखना ते नाल ही चैनल नू कर लो सबसक्राइब ते नाल ते घंटी बटन नू जरूर दबा लवो क्योंकि इस चैनल उपर तुहानू इस तरह सारे पेपर दीआं वीडियो देखण नू मिलदीआं रहणगीआं। सुजा समा वेस्ट ना करते हुए चलो आप अज इस वीडियो में शुरू करते हाँ। जमात दसवीं विशा पंजाबी है कुल 65 अंक का तुहानू पेपर आएगा तो 3 घंटे समय दिता जाएगा। प्रश्न पहला सुंदर लिखाई लिए राखवा रखा गया है जिसका तुहानू 5 अंक मिलेंगे। प्रश्न दूसरा वस्तुनिष्ठ प्रश्न जो कि कुल 20 अंक के पूछे गए हैं। पहले तो स्टार्ट करते हाँ। गुरु अमरदास जी किस काव्यधारा नाल संबंधित हैं? सो इसका उत्तर आ जाएगा तुसी स्पैलिंग नोट कर सकते हो गुरमत काव्य नाल। गुरु अमरदास जी गुरमत काव्यधारा नाल संबंधित हैं। सो इसी प्रश्न पहले का उत्तर। दूसरा सब कुछ मेरा तू कविता किस दी रचना है? सो इसका उत्तर आ जाएगा प्रश्न दूसरे का तुसी स्पैलिंग नोट कर सकते हो शाह हुसैन दी। सो इसी प्रश्न दूसरा उत्तर। नैक्सट रबाबी का की नाम सी? सो इसका उत्तर आ जाएगा शरहिंदा। स्पैलिंग नोट कर सकते हो। इसी प्रश्न तीसरा उत्तर। प्रश्न चौथा किहड़े धर्म विच अरदास की खास अहमियत है? सो इसका उत्तर आ जाएगा बहुत ही आसान क्वेश्चन है सिख धर्म के। इसी प्रश्न चौथे का उत्तर। पंजवा कुल्फी कहानी के किसी एक पात्र का ना लिखो। सो इसका उत्तर आ जाएगा प्रश्न पंजवें का काका। नैक्सट नैक्सट क्वेश्चन के वल वधदे हाँ। नैक्सट है अंग संग कहानी का लेखक कौन है? सो इसका उत्तर आ जाएगा वरियाम सिंह संधु। स्पैलिंग नोट कर सकते हो वरियाम सिंह संधु। इसी प्रश्न छेवें का उत्तर। सत्तवां नायक इकांगी विच पिता किन्ने रूपां विच पेश हुंदा है? उत्तर आ जाएगा 3 ते नाल ही जो उपाग ने उहने पिता तुसी इसनू नोट कर सकते हो पिता अफसर ते जज। सो इसी प्रश्न सत्तवें का उत्तर। अठवां बलवंत गार्गी की कहेड़ी इकांगी वनगी पुस्तक विच दर्ज है? सो इसका उत्तर आ जाएगा बंब केस। स्पैलिंग नोट कर सकते हो इसका उत्तर आ जाएगा बंब केस अठवें प्रश्न का। प्रश्न नौवां एक होर नवां साल नावल के दूजे कांड का की नाम सी? सो इसका उत्तर आ जाएगा दुपहर कांड। प्रश्न नौवें का उत्तर दुपहर कांड। ते दसवां है दयाला बंते का की लगता है? उत्तर आ जाएगा दोस्त। सो ये सी 10 वस्तुनिष्ठ प्रश्न। इस तो बाद ने अपने कोल प्रश्न तीसरा हेठ लिखियां विचों किसे एक काव्यबंध की प्रसंग सहित व्याख्या करो। सो दो तुहानू काव्यबंध दिते गए हैं तो इन्हां दे विचों किसे भी एक दी प्रसंग सहित व्याख्या करने लिए क्या गया है? सो पहला तुसी दोने नोट कर सकते हो। इस तो बाद उत्तर। उत्तर उड़ा पहले का प्रसंग कंप्लीट प्रसंग तुसी नोट कर सकते हो ते नाल ही इसकी व्याख्या कंप्लीट उत्तर तुसी नोट कर सकते हो नाल ही इसकी व्याख्या भी नोट कर सकते हो उड़े दी। इस तो बाद नाल ही तुसी आड़े का भी आंसर चैक कर सकते हो लेकिन एग्जाम दे विच केवल एक प्रश्न का ही उत्तर देना होगा। पहला प्रसंग उस तो बाद व्याख्या तुसी इसका स्क्रीनशॉट भी ले सकते हो तो नोट भी कर सकते हो। इस तो बाद है हेठ लिखी कवितावां विचों किसी एक कविता का केंद्रीय भाव लिखो। पहला है पवन गुरु पाणी पिता गुरु नानक देव जी
ਅਤੇ ਆਪ ਨੂੰ ਪਛਾਣ ਸ਼ਾਹ ਹੁਸੈਨ। ਇਸਦਾ ਉੱਤਰ ਮੈਂ ਤੁਹਾਨੂੰ ਚੈੱਕ ਕਰਾ ਦੇਣਾ। ਸੋ ਪਹਿਲਾਂ ਤੁਸੀਂ ਪ੍ਰਸ਼ਨ ਊੜੇ ਦਾ ਉੱਤਰ ਚੈੱਕ ਕਰ ਸਕਦੇ ਹੋ। ਸਭ ਜੀਵ ਸੰਸਾਰ ਰੂਪੀ ਰੰਗ ਭੂਮੀ ਉੱਤੇ ਆਪੋ ਆਪਣੀ ਖੇਡ ਖੇਡਦੇ ਹਨ। ਧਰਮਰਾਜ ਉਹਨਾਂ ਦੁਆਰਾ ਕੀਤੇ ਗਏ ਕੰਮਾਂ ਦੀ ਪੜਤਾਲ ਕਰਦਾ ਹੈ। ਜੀਵ ਆਪਣੇ ਚੰਗੇ ਅਤੇ ਮਾੜੇ ਕੰਮਾਂ ਨਾਲ ਹੀ ਪਰਮਾਤਮਾ ਦੇ ਨੇੜੇ ਅਤੇ ਦੂਰ ਹੁੰਦੇ ਹਨ। ਜਿਨ੍ਹਾਂ ਨੇ ਨਾਮ ਸਿਮਰਨ ਦੀ ਖੇਡ ਖੇਡੀ ਹੁੰਦੀ ਹੈ ਉਹ ਦੂਜਿਆਂ ਨੂੰ ਵੀ ਸਹੀ ਰਾਹ ਪਾਉਂਦੇ ਹੋਏ ਪਰਮਾਤਮਾ ਦੀ ਹਜ਼ੂਰੀ ਵਿੱਚ ਸੁਰਖਰੂ ਹੋ ਜਾਂਦੇ ਹਨ। ਅਤੇ ਆੜੇ ਦਾ ਉੱਤਰ, ਮਨੁੱਖ ਨੂੰ ਸਿਰ 'ਤੇ ਚੜ੍ਹ ਖੜੀ ਆਪਣੀ ਮੌਤ ਦਾ ਖਿਆਲ ਕਰਦਿਆਂ ਨਸ਼ਟ ਹੋਣ ਵਾਲੇ ਸੰਸਾਰਿਕ ਪਦਾਰਥਾਂ ਅਤੇ ਆਪਣੇ ਹੰਕਾਰ ਦਾ ਤਿਆਗ ਕਰਕੇ ਆਪਣੇ ਆਪ ਦੀ ਪਹਿਚਾਣ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਉਸ ਨੂੰ ਪਰਮਾਤਮਾ ਦੇ ਨਾਲ ਮਿਲਣਾ ਸੌਖਾ ਹੋ ਜਾਵੇਗਾ। ਸੋ ਇਹ ਸੀ ਊੜੇ ਦਾ ਆੜੇ ਦਾ ਆਂਸਰ। ਦੋਨਾਂ ਦੇ ਵਿੱਚ ਤੁਸੀਂ ਐਗਜ਼ਾਮ ਦੇ ਵਿੱਚ ਕਿਸੇ ਵੀ ਇੱਕ ਦਾ ਉੱਤਰ ਦੇਣਾ ਹੋਵੇਗਾ। ਇਸ ਤੋਂ ਬਾਅਦ ਹੈ ਪ੍ਰਸ਼ਨ ਪੰਜਵਾਂ, ਹੇਠ ਲਿਖੇ ਲੇਖਾਂ ਵਿੱਚੋਂ ਕਿਸੇ ਇੱਕ ਦਾ ਸਾਰ ਲਿਖੋ। ਸੋ ਪੰਜ ਅੰਗ ਦਾ ਤੁਹਾਨੂੰ ਇਹ ਪ੍ਰਸ਼ਨ ਪੁੱਛਿਆ ਗਿਆ ਹੈ। ਪਹਿਲਾ ਹੈ ਰਬਾਬ ਮੰਗਾਉਣ ਦਾ ਵਰਤਾਂਤ, ਦੂਸਰਾ ਪ੍ਰਾਰਥਨਾ। ਦੋਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਇੱਕ ਦਾ ਆਂਸਰ ਦੇਣਾ ਹੋਵੇਗਾ। ਸੋ ਕੰਪਲੀਟ ਉੱਤਰ ਤੁਸੀਂ ਨੋਟ ਕਰ ਸਕਦੇ ਹੋ, ਸਾਰ ਪ੍ਰਾਰਥਨਾ ਦਾ। ਸੋ ਮੈਂ ਤੁਹਾਨੂੰ ਸਕਰੋਲ ਕਰਕੇ ਦਿਖਾ ਦੇਣਾ, ਤੁਸੀਂ ਕੰਪਲੀਟ ਉੱਤਰ ਨੋਟ ਕਰ ਸਕਦੇ ਹੋ। ਜੋ ਵੀ ਮੈਂ ਤੁਹਾਨੂੰ ਕੁਸ਼ਚਨ ਦਿਖਾ ਰਿਹਾ ਵੈਰੀ ਵੈਰੀ ਇੰਪੋਰਟੈਂਟ ਹਨ ਅਤੇ ਐਗਜ਼ਾਮ ਦੇ ਵਿੱਚ ਪੁੱਛੇ ਜਾ ਸਕਦੇ ਹਨ। ਸੋ ਸਾਰੇ ਕੁਸ਼ਚਨ ਤੁਸੀਂ ਧਿਆਨ ਨਾਲ ਜ਼ਰੂਰ ਨੋਟ ਕਰ ਲੈਣੇ ਨੇ। ਫਿਰ ਹੈ ਪ੍ਰਸ਼ਨ ਛੇਵਾਂ, ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਲਿਖੋ। ਸੋ ਚਾਰ ਅੰਕ ਦਾ ਤੁਹਾਨੂੰ ਛੇਵਾਂ ਪ੍ਰਸ਼ਨ ਪੁੱਛਿਆ ਗਿਆ ਹੈ। ਕੁਸ਼ਚਨ ਹੈ, ਮਰਦਾਨੇ ਅਤੇ ਫਰਹਿੰਦੇ ਰਬਾਬੀ ਦੀ ਆਪਸ ਵਿੱਚ ਹੋਈ ਵਾਰਤਾਲਾਪ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਉੱਤਰ, ਫਰਹਿੰਦੇ ਦੇ ਪੁੱਛਣ 'ਤੇ ਮਰਦਾਨੇ ਨੇ ਆਪਣਾ ਨਾਂ ਥਾਂ ਦੱਸਿਆ ਅਤੇ ਕਿਹਾ ਕਿ ਉਹ ਸਾਧਾਂ ਵਾਲੀ ਬਿਰਤੀ ਧਾਰਨ ਕਰ ਚੁੱਕੇ ਬੇਦੀ ਖੱਤਰੀ ਨਾਨਕ ਨਾਲ ਰਹਿੰਦਾ ਹੈ, ਜੋ ਅਗਮ ਦੀ ਬਾਣੀ ਉਚਾਰਦਾ ਹੈ, ਅਤੇ ਉਸਨੇ ਉਸਨੂੰ ਉਸ ਤੋਂ ਰਬਾਬ ਲੈਣ ਭੇਜਿਆ ਹੈ। ਫਰਹਿੰਦੇ ਨੇ ਗੁਰੂ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕਰਦਿਆਂ ਮਰਦਾਨੇ ਨੂੰ ਰਬਾਬ ਦੇ ਕੇ ਉਸ ਤੋਂ ਪੈਸੇ ਨਾ ਲਏ ਅਤੇ ਕਿਹਾ ਕਿ ਇਸ ਦਾ ਵੀ ਉਸ ਗੁਰੂ ਜੀ ਨਾਲ ਕੋਈ ਪੁਰਾਣਾ ਸੰਬੰਧ ਹੈ। ਸੋ ਇਹ ਸੀ ਊੜੇ ਦਾ ਉੱਤਰ ਅਤੇ ਪ੍ਰਸ਼ਨ ਆੜਾ, ਕਰਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ। ਉੱਤਰ, ਲੇਖ ਅਨੁਸਾਰ ਘਰ ਤੋਂ ਭਾਵ ਉਹ ਥਾਂ ਜਿੱਥੇ ਮਨੁੱਖ ਦੇ ਪਿਆਰ ਦੀਆਂ ਸਦਰਾਂ ਪਲਦੀਆਂ ਹਨ, ਜਿੱਥੇ ਮਾਂ ਭੈਣ ਅਤੇ ਭਰਾ ਕੋਲੋਂ ਲਾਡ ਪਿਆਰ ਲਿਆ ਹੁੰਦਾ ਹੈ, ਜਿੱਥੇ ਜਵਾਨੀ ਵਿੱਚ ਸਾਰੇ ਜਹਾਨ ਨੂੰ ਗਾ ਕੇ ਖੱਟੀ ਕਮਾਈ ਕਰਕੇ ਮੁੜ ਆਉਣ ਨੂੰ ਜੀ ਕਰਦਾ ਹੈ, ਘਰ ਵਿੱਚ ਬੁਢਾਪੇ ਵਿੱਚ ਬਹਿ ਕੇ ਸਾਰੇ ਜੀਵਨ ਤੋਂ ਮਿਲੀ ਵਿਹਲ ਨੂੰ ਆਰਾਮ ਨਾਲ ਕੱਟਣ ਵਿੱਚ ਮਾਂ ਦੀ ਗੋਦੀ ਵਰਗਾ ਸਵਾਦ ਆਉਂਦਾ ਹੈ। ਸੋ ਇਹ ਸੀ ਆੜੇ ਦਾ ਉੱਤਰ। ਪ੍ਰਸ਼ਨ ਈੜੀ, ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ, ਇਸ ਕਥਨ ਤੋਂ ਲੇਖਕ ਦਾ ਕੀ ਭਾਵ ਹੈ। ਉੱਤਰ, ਲੇਖਕ ਅਨੁਸਾਰ ਜਿਸ ਤਰ੍ਹਾਂ ਮਨੁੱਖ ਦੀ ਸਰੀਰਕ ਸੁਹਜ ਅਤੇ ਕੋਜ ਦੀ ਪਹਿਚਾਣ ਉਸ ਦੇ ਚਿਹਰੇ ਤੋਂ ਹੁੰਦੀ ਹੈ, ਉਸ ਤਰ੍ਹਾਂ ਹੀ ਮਨੁੱਖ ਦੀ ਬੋਲੀ ਤੋਂ ਉਸ ਦੀ ਆਤਮਾ ਦੀ ਅਮੀਰੀ ਜਾਂ ਕੰਗਾਲੀ ਦਾ ਪਤਾ ਲੱਗਦਾ ਹੈ। ਲਫ਼ਜ਼ ਮਨੁੱਖ ਦੀ ਅੰਦਰਲੀ ਅਮੀਰੀ ਤਜਰਬੇ ਅਤੇ ਅਕਲ ਦੇ ਸੂਚਕ ਹੁੰਦੇ ਹਨ। ਫਿਰ ਹੈ ਪ੍ਰਸ਼ਨ ਸੱਸਾ, ਪ੍ਰਸਿੱਧ ਲੇਖਕ ਔਸਕਰ ਵਾਇਲਡ ਦੇ ਅਰਦਾਸ ਬਾਰੇ ਕੀ ਵਿਚਾਰ ਹਨ। ਸੋ ਇਸਦਾ ਉੱਤਰ, ਔਸਕਰ ਵਾਇਲਡ ਦਾ ਵਿਚਾਰ ਹੈ ਕਿ ਅਰਦਾਸ ਦਾ ਉੱਤਰ ਮਿਲਣਾ ਹੀ ਨਹੀਂ ਚਾਹੀਦਾ। ਅਰਦਾਸ ਦਾ ਉੱਤਰ ਮਿਲੇ ਤਾਂ ਉਹ ਅਰਦਾਸ ਨਹੀਂ ਰਹਿੰਦੀ, ਸਗੋਂ ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਂਦੀ ਹੈ। ਸੋ ਇਸ ਪ੍ਰਸ਼ਨ ਚੌਥੇ ਦਾ ਉੱਤਰ ਹੈ। ਫਿਰ ਹੈ ਪ੍ਰਸ਼ਨ ਸੱਤਵਾਂ, ਕਿਸੇ ਇੱਕ ਕਹਾਣੀ ਦਾ ਸਾਰ ਲਿਖੋ, ਜੋ ਕਿ ਪੰਜ ਅੰਗ ਦਾ ਪੁੱਛਿਆ ਗਿਆ। ਸੋ ਮੜੀਆਂ ਤੋਂ ਦੂਰ ਜਾਂ ਫਿਰ ਅੰਗ ਸੰਗ ਦੋਨੋਂ ਦੇ ਵਿੱਚੋਂ ਕਿਸੇ ਵੀ ਇੱਕ ਕਹਾਣੀ ਦਾ ਸਾਰ ਲਿਖਣਾ ਹੋਵੇਗਾ। ਸੋ ਮੜੀਆਂ ਤੋਂ ਦੂਰ ਲੇਖਕ ਰਘਵੀਰ ਢੰਗ ਦਾ ਸਾਰ ਤੁਸੀਂ ਨੋਟ ਕਰ ਸਕਦੇ ਹੋ। ਮੈਂ ਕੰਪਲੀਟ ਸਾਰ ਤੁਹਾਨੂੰ ਨੋਟ ਕਰਕੇ ਸਕਰੋਲ ਕਰਕੇ ਦਿਖਾ ਦੇਣਾ, ਤੁਸੀਂ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਹੈ ਪ੍ਰਸ਼ਨ ਅੱਠਵਾਂ, ਕੋਈ ਦੋ ਪ੍ਰਸ਼ਨਾਂ ਦੇ ਉੱਤਰ ਲਿਖੋ, ਜੋ ਕਿ ਚਾਰ ਅੰਕ ਦੇ ਪੁੱਛੇ ਗਏ ਹਨ। ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ। ਸੋ ਇਸਦਾ ਉੱਤਰ ਤੁਸੀਂ ਆਪ ਲਿਖਣਾ ਹੋਵੇਗਾ। ਦੂਸਰਾ, ਮਾਸੀ ਵੱਲੋਂ ਕਿਹੜੀ ਗੱਲ ਕਹੀ ਗਈ ਜਿਸ ਨੇ ਲੇਖਕ ਨੂੰ ਕਿਲ ਲਿਆ। ਉੱਤਰ, ਮਾਸੀ ਨੇ ਲੇਖਕ ਦੇ ਪੁੱਛਣ 'ਤੇ ਕਿਹਾ ਸੀ ਉਹ
ਗੁਰਦੁਆਰੇ ਵੀ ਜਾਵੇਗੀ ਅਤੇ ਮੰਦਰ ਵੀ। ਇਹ ਗੱਲ ਲੇਖਕ ਨੂੰ ਬਹੁਤ ਚੰਗੀ ਲੱਗੀ, ਇਹ ਗੱਲ ਲੇਖਕ ਨੂੰ ਬਹੁਤ ਚੰਗੀ ਲੱਗੀ। ਮਾਸੀ ਨੇ ਕਿਹਾ ਕਿ ਹਿੰਦੂਆਂ ਸਿੱਖਾਂ ਵਾਲੀ ਬਿਮਾਰੀ ਤਾਂ ਹੁਣੇ ਚੱਲੀ ਹੈ, ਪਾਕਿਸਤਾਨ ਬਣਨ ਤੋਂ ਪਹਿਲਾਂ ਹਿੰਦੂਆਂ ਨੂੰ ਗੁਰੂ ਘਰ ਨਾਲ ਬਹੁਤ ਪਿਆਰ ਸੀ, ਉਹ ਆਪਣੇ ਇੱਕ ਪੁੱਤਰ ਨੂੰ ਸਿੱਖ ਜ਼ਰੂਰ ਬਣਾਉਂਦੇ ਸਨ। ਮਾਸੀ ਦੀ ਇਸ ਗੱਲ ਨੇ ਲੇਖਕ ਨੂੰ ਕਿੱਲ ਲਿਆ। ਤੀਸਰਾ, ਕਰਤਾਰ ਸਿੰਘ ਦੇ ਛੋਟੀ ਉਮਰੇ ਦੁਨੀਆ ਤੋਂ ਦੂਰ ਜਾਣ ਦੇ ਕੀ ਕਾਰਨ ਸਨ? ਉੱਤਰ, ਕਰਤਾਰ ਸਿੰਘ ਦੇ ਛੋਟੀ ਉਮਰੇ ਦੁਨੀਆ ਤੋਂ ਦੂਰ ਜਾਣ ਦੇ ਕਾਰਨ ਉਸ ਦੇ ਕਈ ਪ੍ਰਕਾਰ ਦੇ ਵੈਲ ਸਨ। ਉਹ ਸ਼ਰਾਬ ਪੀਂਦਾ, ਅਫੀਮ ਖਾਂਦਾ, ਨਸ਼ੇ ਦੀਆਂ ਗੋਲੀਆਂ ਵੀ ਖਾਣ ਲੱਗ ਪਿਆ ਸੀ, ਉਹ ਨਸ਼ਵਰ ਅਤੇ ਬੀੜਾ ਵੀ ਲੈਂਦਾ ਸੀ। ਸੋ ਇਹ ਸੀ ਤੀਸਰੇ ਦਾ ਉੱਤਰ। ਪ੍ਰਸ਼ਨ ਚੌਥਾ, ਕਰਤਾਰ ਸਿੰਘ ਦਾ ਚਰਿੱਤਰ ਚਿਤਰਨ ਕਰੋ। ਉੱਤਰ, ਕਰਤਾਰ ਸਿੰਘ ਅੰਗ ਸੰਗ ਕਹਾਣੀ ਦਾ ਮੁੱਖ ਪਾਤਰ ਹੈ। ਉਹ ਕਈ ਪ੍ਰਕਾਰ ਦੇ ਨਸ਼ੇ ਕਰਦਾ ਹੈ ਅਤੇ ਸ਼ਿਕਾਰ ਖੇਡਦਾ ਹੈ। ਆਪਣੇ ਨਸ਼ਿਆਂ ਲਈ ਉਸਨੇ ਬਹੁਤ ਸਾਰੀ ਜ਼ਮੀਨ ਵੀ ਗਹਿਣੇ ਕਰ ਦਿੱਤੀ ਸੀ। ਉਹ ਇੱਕ ਗੈਰ ਜ਼ਿੰਮੇਵਾਰ ਵਿਅਕਤੀ ਹੈ। ਉਸਨੇ ਜਿਉਂਦੇ ਜੀ ਰਹਿ ਕੇ ਆਪਣੇ ਪਰਿਵਾਰ ਨੂੰ ਸੰਕਟ ਵਿੱਚ ਪਾ ਦਿੱਤਾ ਹੈ, ਜਿਸ ਕਾਰਨ ਉਸਨੇ ਦੇ ਮਰਨ ਤੋਂ ਮਗਰੋਂ ਉਸਦਾ ਪਰਿਵਾਰ ਸੰਤੁਸ਼ਟੀ ਅਨੁਭਵ ਕਰਦਾ ਹੈ। ਸੋ ਇਹ ਸੀ ਪ੍ਰਸ਼ਨ ਚੌਥੇ ਦਾ ਉੱਤਰ। ਪ੍ਰਸ਼ਨ ਨੌਵਾਂ, ਕਿਸੇ ਇੱਕ ਪਾਤਰ ਦਾ ਪਾਤਰ ਚਿਤਰਨ ਕਰੋ ਜੋ ਕਿ 5 ਅੰਕ ਦਾ ਪੁੱਛਿਆ ਗਿਆ ਹੈ। ਵਜ਼ੀਰਾ, ਬੰਬ ਕੇਸ ਜਾਂ ਫਿਰ ਪਿਤਾ ਨਾਇਕ। ਤੁਸੀਂ ਵਜ਼ੀਰੇ ਦਾ ਪਾਤਰ ਚਿਤਰਨ ਨੋਟ ਕਰ ਸਕਦੇ ਹੋ, ਮੈਂ ਤੁਹਾਨੂੰ ਸਕਰੋਲ ਕਰਕੇ ਦਿਖਾ ਦੇਣਾ ਹਾਂ। ਜੋ ਵੀ ਮੈਂ ਤੁਹਾਨੂੰ ਕੁਸ਼ਚਨ ਦਿਖਾ ਰਿਹਾ ਹੈ ਬੇਹੱਦ ਜ਼ਰੂਰੀ ਹਨ ਅਤੇ ਐਗਜ਼ਾਮ ਦੇ ਵਿੱਚ ਪੁੱਛੇ ਜਾ ਸਕਦੇ ਹਨ। ਸੋ ਸਾਰੇ ਕੁਸ਼ਚਨ ਤੁਸੀਂ ਧਿਆਨ ਨਾਲ ਨੋਟ ਜ਼ਰੂਰ ਕਰਨੇ ਨੇ। ਅਤੇ ਫਿਰ ਹੈ ਪ੍ਰਸ਼ਨ ਦਸਵਾਂ, ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਦਿਓ ਜੋ ਕਿ 3 ਅੰਕ ਦੇ ਪੁੱਛੇ ਗਏ ਨੇ। ਸੋ ਤੁਹਾਨੂੰ ਇੱਕ ਵਾਰਤਾਲਾਪ ਦਿੱਤੀ ਗਈ ਹੈ ਅਤੇ ਇਸ ਦੇ ਵਿੱਚੋਂ ਤੁਹਾਨੂੰ 3 ਕੁਸ਼ਚਨ ਪੁੱਛੇ ਗਏ ਹਨ, ਉਹਨਾਂ ਦੇ ਉੱਤਰ ਤੁਸੀਂ ਇਸ ਦੇ ਉੱਪਰ ਦੇਣੇ ਹੋਣਗੇ। ਜਿਵੇਂ ਕਿ ਪਹਿਲਾ ਹੈ, ਇਹ ਸ਼ਬਦ ਕਿਹੜੀ ਇਕਾਂਗੀ ਵਿੱਚੋਂ ਹਨ? ਇਸਦਾ ਉੱਤਰ ਆ ਜਾਵੇਗਾ ਨਾਇਕ। ਇਸ ਇਕਾਂਗੀ ਦਾ ਲੇਖਕ ਕੌਣ ਹੈ? ਉੱਤਰ, ਗੁਰਸ਼ਰਨ ਸਿੰਘ। ਇਸ ਸ਼ਬਦ ਨੂੰ ਕਿਸਨੇ ਕਿਸ ਨੂੰ ਕਿਹਾ? ਇਹ ਸ਼ਬਦ ਪਿਤਾ ਨੇ ਪੁੱਤਰ ਨੂੰ ਕਹੇ। ਸੋ ਇਹ ਸੀ 3 ਪ੍ਰਸ਼ਨਾਂ ਦੇ ਉੱਤਰ। ਅਤੇ ਫਿਰ ਹੈ, ਇਹਦੇ ਵਿੱਚੋਂ ਤੁਹਾਨੂੰ ਚੋਇਸ ਦਿੱਤੀ ਗਈ ਹੈ, ਜਾਂ ਫਿਰ ਤੁਸੀਂ ਦੋਨਾਂ ਵਿੱਚੋਂ ਕਿਸੇ ਵੀ ਇੱਕ ਦਾ ਉੱਤਰ ਦੇ ਸਕਦੇ ਹੋ। ਸੋ ਨੈਕਸਟ ਵਾਰਤਾਲਾਪ ਪੜ੍ਹ ਸਕਦੇ ਹੋ ਅਤੇ ਇਹਨਾਂ 3 ਪ੍ਰਸ਼ਨ ਵੀ ਪੜ੍ਹ ਸਕਦੇ ਹੋ, ਇਹਨਾਂ ਦੇ ਉੱਤਰ ਤੁਸੀਂ ਆਪ ਕਰਨੇ ਹੋਣਗੇ। ਫਿਰ ਹੈ, ਨਾਵਲ ਦੇ ਕਿਸੇ ਇੱਕ ਪਾਤਰ ਦਾ ਪਾਤਰ ਚਿਤਰਨ ਕਰੋ ਜੋ ਕਿ 5 ਅੰਕ ਦਾ ਤੁਹਾਨੂੰ ਪੁੱਛਿਆ ਗਿਆ ਹੈ। ਬੰਤਾ ਜਾਂ ਤਾਰੋ, ਦੋਨਾਂ ਦੇ ਵਿੱਚੋਂ ਕਿਸੇ ਵੀ ਇੱਕ ਦਾ ਪਾਤਰ ਚਿਤਰਨ ਕਰ ਸਕਦੇ ਹੋ, ਜਾਂ ਫਿਰ ਘੁੰਮਣ। ਇਹ 3 ਦੇ ਵਿੱਚੋਂ ਕਿਸੇ ਵੀ ਇੱਕ ਦਾ ਤੁਸੀਂ ਪਾਤਰ ਚਿਤਰਨ ਲਿਖਣਾ ਹੋਵੇਗਾ। ਸੋ ਇਸਦਾ ਆਂਸਰ ਤੁਸੀਂ ਆਪਣੀ ਬੁੱਕ ਦੇ ਵਿੱਚੋਂ ਆਸਾਨੀ ਨਾਲ ਦੇਖ ਸਕਦੇ ਹੋ। ਸੋ ਇਹ ਸੀ ਫੁੱਲੀ ਸੋਲਡ ਸੈਂਪਲ ਪੇਪਰ ਜਮਾਤ 10ਵੀਂ ਪੰਜਾਬੀ ਏ ਦਾ। ਸੋ ਉਮੀਦ ਕਰਾਂ ਤੁਹਾਨੂੰ ਪੂਰੀ ਜਾਣਕਾਰੀ ਮਿਲ ਚੁੱਕੀ ਹੋਵੇਗੀ। ਇਸੇ ਤਰ੍ਹਾਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਨ ਨੈਕਸਟ ਤੱਕ ਲਈ। ਬਾਏ ਬਾਏ, ਟਾਟਾ, ਧੰਨਵਾਦ।